हाँ जी वेलकम जी आਇਆਂ ਨੂੰ ਤੁਸੀਂ ਥੈਂਕ ਯੂ ਜੀ ਥੈਂਕ ਯੂ ਸੋ ਮਚ ਗੁੱਡ ਮਾਰਨਿੰਗ ਜੀ ਗੁੱਡ ਮਾਰਨਿੰਗ ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਅਲਬਰਟਾ ਦੇ ਵਿੱਚ ਰਹੇ ਹੋ ਮਿਨਿਸਟਰ ਵੀ ਰਹੇ ਹੋ ਔਰ ਤੁਸੀਂ ਇੱਥੇ ਐਮਐਲਏ ਵੀ ਬਤੌਰ ਐਮਐਲਏ ਵੀ ਸਰਵ ਕੀਤਾ ਹੈ ਅਲਬਰਟਾ ਦੀ ਇੱਕ ਪਾਲਿਸੀ ਹੈ ਬੜੀ ਫਲਿਪ ਫਲॉप ਕੋਈ ਕਹਿੰਦਾ ਜੀ ਕਿ ਮੈਂ ਜਿਹੜਾ ਫਿਊਚਰ ਵਾਸਤੇ ਹੈਰੀਟੇਜ ਫੰਡਸ ਨੇ ਬਹੁਤ ਪੈਸਾ ਉਹਲੀ ਇਕੱਠਾ ਕਰ ਜਾਣਾ ਸਾਡੀਆਂ ਉਹਦੀਆਂ ਜਨਰੇਸ਼ਨ ਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਤੇ ਅਸੀਂ ਬਿਲਕੁਲ ਜਿਸ ਤਰ੍ਹਾਂ ਨਾਰਵੇ ਦੇ ਵਿੱਚ ਆ ਅਸੀਂ ਸਟਾਰਟਅਪ ਕਰ ਦੇਣੀ ਮਨੀ ਟ੍ਰਿਲੀਅਨਸ ਐਂਡ ਟ੍ਰਿਲੀਅਨਸ ਡਾਲਰ ਤੇ ਇੱਕ ਮੁੱਖ ਮੰਤਰੀ ਆਉਂਦਾ ਜਿਹਦਾ ਹਿੱਸਾ ਉਸ ਵਕਤ ਸਰਕਾਰ ਦਾ ਪ੍ਰੀਮੀਅਰ ਸਮਿਥ ਵੀ ਸੀਗੇ ਉਹ ਕਹਿੰਦੇ ਜੀ ਉਹ ਚੋਂ ਕੱਢ ਕੇ ਮਨੀ ਵਰਤਣੀ ਆ ਮੈਂ ਜਦੋਂ ਪ੍ਰਿੰਟਸ ਸਾਹਿਬ ਨੇ ਗੱਲ ਆਖੀ ਸੀ ਜੀ ਹੁਣ ਜਦੋਂ ਬਹੁਤ ਵੱਡੀ ਜ਼ਰੂਰਤ ਹੈ ਲੋਕਾਂ ਵਾਸਤੇ ਹੈਲਥ ਕੇਅਰ ਜਿਹੜਾ ਇਨਫਲਕਸ ਆ ਪਾਪੂਲੇਸ਼ਨ ਦਾ ਜੋ ਵੱਧ ਰਹੀ ਹੈ ਮਾਈਗ੍ਰੇਸ਼ਨ ਤੇ ਇਮੀਗ੍ਰੇਸ਼ਨ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਸਰਵਿਸਿਜ਼ ਜਿਸ ਤਰ੍ਹਾਂ ਦੀ ਸਕੂਲਿੰਗ ਜਿਸ ਤਰ੍ਹਾਂ ਦਾ ਸਾਰਾ ਕੁਝ ਸਾਨੂੰ ਚਾਹੀਦਾ ਉਸ ਐਨ ਸਮੇਂ ਤੇ ਇਹ ਸਰਕਾਰ ਦਾ ਕਹਿਣਾ ਕਿ ਨਹੀਂ ਅਸੀਂ ਤਾਂ ਆਪਣੀ ਬੈਲਟ ਟਾਈਟ ਕਰ ਲਾਂਗੇ ਤੇ ਪੈਸੇ ਅਸੀਂ ਉਹ ਹੈਰੀਟੇਜ ਫੰਡ ਵਿੱਚ ਪਾਉਣੇ ਆ ਇਹ ਕਿਵੇਂ ਮੇਕ ਸ਼ੋਰ ਕਰਨਗੇ ਕਿ ਆਉਂਦੀਆਂ ਸਰਕਾਰਾਂ ਦੀ ਕਿਸੇ ਦੀ ਫਿਰ ਉਹ ਨੀਤੀ ਬਦਲ ਕੇ ਉਹ ਚੋਂ ਪੈਸੇ ਕੱਢਣ ਦੀ ਗੱਲ ਹੋ ਜਾਵੇ ਜਾਂ ਚੋਂ ਪੈਸੇ ਨਾ ਪਾਉਣ ਦੀ ਗੱਲ ਹੋ ਜਾਵੇ ਅਸੀਂ ਅੱਜ ਸਫਰ ਕਰੀਏ ਕਿ ਫਿਊਚਰ ਵਾਸਤੇ ਸੇਵ ਕਰ ਰਹੇ ਆ ਕੀ ਲੱਗਦਾ ਤੁਹਾਨੂੰ ਜਿਹੜੀ ਪਾਲਿਸੀ ਫਲਿਪ ਫਲॉप ਹੈ ਅਲਬਰਟਾ ਦੇ ਵਿੱਚ ਇਹ ਕੀ ਦੱਸਦੀ ਹੈ ਤੁਹਾਨੂੰ ਫਾਈਨੈਂਸ਼ੀਅਲ ਇੱਥੋਂ ਦੀ ਜਿਹੜੀ ਓਵਰਆਲ ਪਿਕਚਰ ਕੀ ਪੇਂਟ ਕਰਦੀ ਹੈ ਜੀ ਦੇਖੋ ਆਈ ਥਿੰਕ ਤੁਸੀਂ ਕਾਫੀ ਇਹਨੂੰ ਬੜੇ ਵਧੀਆ ਤਰੀਕੇ ਨਾਲ ਇਹਨੂੰ ਪ੍ਰੈਜ਼ੈਂਟ ਕੀਤਾ ਜੀ ਜਦੋਂ ਸਰਕਾਰਾਂ ਚੇਂਜ ਹੁੰਦੀਆਂ ਨਾ ਜਦੋਂ ਆਪਾਂ ਸਟਾਰਟ ਕੀਤਾ ਸੀਗਾ ਅੱਜ ਤੋਂ ਪੀਟਰ ਲੋਹਿਟ ਸਾਹਿਬ ਨੇ ਜਿੱਦਾਂ ਜੇ ਅਸੀਂ ਉਸ ਟਰੈਕ ਤੇ ਰਹਿੰਦੇ ਜਿੱਦਾਂ ਤੁਸੀਂ ਨੋਰਵੇ ਦੀ ਗੱਲ ਕੀਤੀ ਆ ਜਾਂ ਤੁਸੀਂ ਸਕੈਂਡੀਨੇਵੀਅਨ ਕੰਟਰੀਜ਼ ਦੀ ਗੱਲ ਕੀਤੀ ਆ ਨਾ ਜੀ ਬਿਗੇਸਟ ਜਿਹੜਾ ਡਿਫਰੈਂਸ ਉੱਥੇ ਦਾ ਤਾਂ ਸਾਡਾ ਉਹ ਇਹ ਆ ਕਿਉਂਕਿ ਉੱਥੇ ਜਦੋਂ ਤੁਸੀਂ ਉਹਨਾਂ ਦੀ ਸਪੈਸੀਫਿਕਲੀ ਗੱਲ ਕਰਦੇ ਆ ਉਹ ਆਇਲ ਐਂਡ ਗੈਸ ਨੂੰ ਡਿਫਰੈਂਟ ਲੈਵਲਸ ਦੇ ਉੱਤੇ ਟੈਕਸ ਕਰਦੇ ਆ ਔਰ ਅਸੀਂ ਉਹਨਾਂ ਨੂੰ ਨਹੀਂ ਕਰਦੇ ਕਿਉਂਕਿ ਜਿਹੜੇ ਸੋਸ਼ਲ ਪ੍ਰੋਗਰਾਮਸ ਆ ਨਾ ਜੀ ਕੋਈ ਵੀ ਪ੍ਰੋਗਰਾਮਸ ਆ ਅਗਰ ਤੁਸੀਂ ਆਪਣੇ ਜਨਰਲ ਰੈਵਨਿਊ ਤੋਂ ਰਨ ਕਰੋਗੇ ਨਾਟ ਰਿਲਾਈਂਗ ਔਨ ਦ ਰਿਸੋਰਸ ਰੈਵਨਿਊ ਯੂ ਕੈਨ ਮੇਕ ਦੈਟ ਹੈਪਨ ਜਿਹੜਾ ਤੁਸੀਂ ਰੀਅਲੀ ਇੰਪੋਰਟੈਂਟ ਪੁਆਇੰਟ ਰੇਜ਼ ਕੀਤਾ ਨਾ ਜੀ ਬਈ ਸਰਕਾਰਾਂ ਚੇਂਜ ਹੁੰਦੀਆਂ ਮੈਜੋਰਟੀ ਸਰਕਾਰਾਂ ਆਉਂਦੀਆਂ ਨਾਲ ਹੀ ਪਾਲਿਸੀਆਂ ਚੇਂਜ ਹੁੰਦੀਆਂ ਦੇਖੋ ਮੈਂ 4 ਡਿਫਰੈਂਟ ਪ੍ਰੀਮੀਅਰਸ ਦੇ ਨਾਲ ਸਰਵ ਕੀਤਾ ਔਰ ਐਬਸੋਲੂਟਲੀ ਇਹ ਦੇਖਿਆ ਵੀ ਜਦੋਂ ਕਹਿੰਦੇ ਜੀ ਦਿਸ ਇਜ਼ ਅ ਰੇਨੀ ਡੇ ਫੰਡ ਕੋਈ ਉਹਨੂੰ ਹੈਰੀਟੇਜ ਟਰਸਟ ਫੰਡ ਕਹਿ ਦਿੰਦਾ ਜਦੋਂ ਕਈ ਵਾਰੀ ਲੋੜ ਪੈ ਜਾਂਦੀ ਆ ਉਹਨੂੰ ਰੇਨੀ ਡੇ ਫੰਡ ਕਹਿ ਦਿੰਦੇ ਆ ਸੋ ਵਾਟਸ ਦ ਸੋਲੂਸ਼ਨ ਕਿ ਇਹਦੇ ਤੇ ਸਾਨੂੰ ਕੋਈ ਇਦਾਂ ਦੀ ਕਿਉਂਕਿ ਜੇ ਤੁਹਾਡੀ ਮੈਜੋਰਟੀ ਸਰਕਾਰ ਆ ਤੁਸੀਂ ਇੱਕ ਲੈਜਿਸਲੇਸ਼ਨ ਇੱਕ ਸਰਕਾਰ ਲੈ ਕੇ ਆਈ ਆ ਦੂਸਰੀ ਸਰਕਾਰ ਆਈ ਉਹ ਚੇਂਜ ਕਰ ਦਿੰਦੀ ਆ ਸ਼ੁੱਡ ਦੇਅਰ ਬੀ ਅ ਰੈਫਰੈਂਡਮ ਬਿਫੋਰ ਯੂ ਕੈਨ ਮੇਕ ਦੈਟ ਚੇਂਜ ਆਈ ਥਿੰਕ ਜਿੰਨਾ ਚੱਕਰ ਸਰਕਾਰਾਂ ਦੇ ਉੱਤੇ ਇੱਕ ਸੋਲਿਡ ਆਪਾਂ ਓਨਸ ਨਹੀਂ ਪਾਵਾਂਗੇ ਨਾ ਜੀ ਵੀ ਦਿਸ ਇਜ਼ what has to happen before you can make that legislative change ਉਹਨਾਂ ਚੱਕਰ ਇਹ ਫਲਿਪ ਫਲॉप ਹੋ ਹੀ ਜਾਣਾ ਜੋ ਆਪਾਂ ਗੱਲ ਕਰ ਰਹੇ ਹਾਂ ਨਾ ਜੀ ਰਿਸੋਰਸ ਰੈਵਨਿਊ ਦੀ ਜਿਹੜਾ ਕਿ ਲਗਭਗ ਜੋ ਇਹਨਾਂ ਨੇ ਫੋਰਕਾਸਟ ਕੀਤਾ ਸੀਗਾ ਉਹਦੋਂ ਲਗਭਗ 2.some ਬਿਲੀਅਨ ਡਾਲਰ ਘੱਟ ਆ ਉਹਦਾ ਰੀਜ਼ਨ ਹੈ ਨਾ ਜੀ ਜੇ ਇਟਸ ਅ ਫੋਰਕਾਸਟ it's not absolute science ਕਹਿੰਦੇ ਦੇਖੋ ਮੈਂ ਟ੍ਰੈਜਰੀ ਬੋਰਡ ਤੇ ਰਿਹਾ I have seen this budgeting process ਵੀ ਜੋ oil ਦੀ ਅਸੀਂ forecast ਕਰਦੇ ਹਾਂ ਨਾ ਜੀ different whether it's Texas intermediate different ਆਪਾਂ natural gas ਸਾਰੀ ਚੀਜ਼ ਦੀ ਆਪਾਂ forecast ਕਰ it's a forecast any change in even a cent 1 cent up and down ਜਾਵੇ US dollar ਬਿਲੀਅਨਸ ਐਂਡ ਬਿਲੀਅਨਸ ਆਫ ਡਾਲਰ ਇਹਦਾ ਇੰਪੈਕਟ ਹੁੰਦਾ ਅਲਬਰਟਾ ਦੇ ਜਿਹੜਾ ਟੋਟਲ ਸਾਡਾ ਰੈਵਨਿਊ ਹੈਗਾ ਸੇਮ ਥਿੰਗ ਇਜ਼ ਟਰੂ ਇਨ ਟਰਮਸ ਆਫ ਦਾ ਪ੍ਰਾਈਸ ਆਫ ਆਇਲ ਸੋ that ਜਿਹੜਾ ਕਿ ਇੱਕ ਗਲੋਬਲ ਕਮੋਡਿਟੀ ਆ ਔਰ ਆਇਲ ਜਿਹੜੀ ਪ੍ਰਾਈਸ ਹੈਗੀ ਨਾ ਜੀ we don't set the oil price it's set by ਜਿਹੜੀਆਂ ਇੱਕ ਡਿਫਰੈਂਟ ਆਰਗੇਨਾਈਜੇਸ਼ਨਸ ਹੈਗੀਆਂ ਐਂਡ ਦੇ ਟੇਕ ਮੈਨੀ ਡਿਫਰੈਂਟ ਥਿੰਗਸ ਇਨ ਅਕਾਊਂਟ ਜਦੋਂ ਉਹ ਇਹ ਪ੍ਰਾਈਸ ਨੂੰ ਸੈੱਟ ਕਰਦੀਆਂ ਉਹ ਸਾਡੇ ਹੱਥ ਵਾਸਤੇ ਨਹੀਂ ਹੈਗਾ ਸਾਨੂੰ ਚਾਹੀਦਾ ਕੀ ਹੈਗਾ ਵੀ ਯੈਸ ਇੱਕ ਸਾਨੂੰ ਕਾਲ ਇਟ ਹੈਰੀਟੇਜ ਟਰਸਟ ਫੰਡ ਜਿਹਦੇ ਨਾਲ ਸਾਨੂੰ ਇੰਨੀ ਜ਼ਿਆਦਾ ਜਿਹੜੀ ਸਾਡੀ ਡਿਪੈਂਡੈਂਸੀ ਹੈਗੀ ਆ ਨਾ ਜੀ ਵੀ ਹੈਵ ਟੂ ਹੈਵ ਦਿਸ ਮਚ ਰੈਵਨਿਊ ਇਨ ਆਰਡਰ ਟੂ ਸਰਵਾਈਵ ਉਹ ਨਹੀਂ ਚਾਹੀਦੀ ਉਹਦੇ ਤੋਂ ਇਨਫ ਇਨਵੈਸਟਮੈਂਟ ਇਨਕਮ ਆਉਣੀ ਚਾਹੀਦੀ ਆ ਜਿਹੜੀ ਕਿ ਸਾਡਾ ਜਿਹੜਾ ਬਜਟਿੰਗ ਦਾ ਵਿੱਚ ਪ੍ਰੋਸੈਸ ਦੇ ਵਿੱਚ ਸਾਨੂੰ ਇੱਕ ਕਲੀਅਰ ਪਿਕਚਰ ਦੇ ਸਕੇ ਔਰ ਅਸੀਂ ਕਲੀਅਰਲੀ ਪ੍ਰੈਡਿਕਟ ਕਰ ਸਕੀਏ ਵੀ ਅਗਲੇ ਸਾਲ ਸਾਡਾ ਜਿਹੜਾ
ਇੰਨਾ ਬਜਟ ਹੋਣਾ ਔਰ ਸਾਡਾ ਰੈਵਨਿਊ ਇੰਨਾ ਹੋਣਾ, ਵੀ ਨੋ ਦਿਸ, ਕਿਉਂਕਿ ਜਿਹੜਾ ਰੈਵਨਿਊ ਆਪਣੇ ਟੈਕਸ ਪੇਅਰਸ ਤੋਂ ਆ ਰਿਹਾ, ਵੈਦਰ ਦਿਸ ਪਰਸਨਲ ਟੈਕਸਿਸ, ਕੋਰਪੋਰੇਟ ਟੈਕਸ, ਉਹ ਤਾਂ ਸਾਨੂੰ ਪਤਾ। ਦੇਖੋ ਅਸੀਂ ਲੱਕੀ ਇਨ ਅ ਸੈਂਸ ਵੀ ਅਗਰ ਆਪਾਂ 2023 ਦੀ ਅਲਬਰਟਾ ਦੀ ਗਰੋਥ ਦੇਖਦੇ ਹਾਂ ਜੀ, ਨੈਟ ਗਰੋਥ that was 4.1% or so, give or take. ਉਹ ਜਿਹੜੀ growth ਹੈਗੀ ਹੈ ਨਾ ਜੀ, we're relying on sheer population growth in order to survive. Yes. ਜਿਹੜਾ ਕਿ creating other problems, ਸਾਡੀਆਂ infrastructure ਦੀਆਂ problems, ਜਿਹੜੀਆਂ health care ਦੀਆਂ problems, schooling ਦੀਆਂ problems, roads ਦੀਆਂ problems, this is all challenges. ਔਰ ਜੇ ਅਸੀਂ ਇਹਨੂੰ ਬੈਟਰ ਪ੍ਰੈਡਿਕਟ ਨਾ ਕਰਾਂਗੇ ਨਾ ਜੀ, ਜੋ ਤੁਸੀਂ ਇੱਥੇ ਹਾਊਸਿੰਗ ਦੀ ਕੇਓਸ ਦੇਖ ਰਹੇ ਆ, ਨੈਸ਼ਨਲੀ ਤੁਸੀਂ ਦੇਖ ਰਹੇ ਆ, ਦਿਸ ਵਿਲ ਗੈਟ ਵਰਸ, ਕਿਉਂਕਿ ਅਗਰ ਆਪਾਂ ਸੌਰੀ ਗੋ ਹੈ ਨਹੀਂ, ਹਾਂਜੀ, ਪਰ ਸਿਚੁਏਸ਼ਨ ਇਹ ਹੈ ਨਰੇਸ਼ ਜੀ ਕਿ ਤੁਸੀਂ ਬਿਲਕੁਲ ਸਹੀ ਫਰਮਾਇਆ, ਅਲਬਰਟਾ ਦੀ ਇਕੋਨਮੀ ਵਰਲਡ 'ਚ ਕੀ ਹੋ ਰਿਹਾ, ਅਗਰ ਮਿਡਲ ਈਸਟ ਵਿੱਚ ਕੋਈ ਅਨਰੈਸਟ ਹੋ ਗਈ, ਅਗਰ ਅਸੀਂ ਫਲਰਿਸ਼ ਕਰਦੇ ਹਾਂ, ਸਾਡੀ ਇਕੋਨਮੀ ਸਿਖਰ ਤੇ ਜਾਂਦੀ ਆ, ਤੇਲ ਦੀਆਂ ਕੀਮਤਾਂ, ਅਸੀਂ ਡਿਵਰਸੀਫਿਕੇਸ਼ਨ 'ਚ ਕਿਉਂ ਨਹੀਂ ਬਿਲੀਵ ਕਰਦੇ, ਖਾਸ ਕਰਕੇ ਕੰਜ਼ਰਵੇਟਿਵ ਸਰਕਾਰਾਂ। ਜਦੋਂ ਡਿਵਰਸੀਫਿਕੇਸ਼ਨ ਦੀ ਗੱਲ ਆਉਂਦੀ ਆ, ਉਦੋਂ ਆ ਕੇ ਇਹ ਆਇਲ ਐਂਡ ਗੈਸ, ਯੈਸ ਬੜਾ ਇੰਪੋਰਟੈਂਟ ਸੈਕਟਰ ਹੈ, ਜਿੰਨੀ ਮਰਜ਼ੀ ਇਨਵੈਸਟਮੈਂਟ ਵਿੱਚ ਹੋਵੇ, ਪਰ ਨਾਲ ਦੇ ਨਾਲ ਡਿਵਰਸੀਫਿਕੇਸ਼ਨ ਵੀ ਤਾਂ ਹੋਣੀ ਚਾਹੀਦੀ ਹੈ। ਸਾਡੇ ਅਲਬਰਟਾ ਦਾ ਜਿਹੜਾ ਡਾਲਰ ਜਾਂ ਜਿਹੜੀ ਸਾਡੀ ਗਰੋਥ ਹੈ, ਜਾਂ ਸਾਡੀ ਇਨਕਮ ਹੈ, ਉਹ ਕਿਸੇ ਦੁਨੀਆ ਦੇ ਹਿੱਸੇ ਤੇ ਡਿਪੈਂਡੈਂਟ ਹੈ ਕਿ ਕਿਤੇ ਅਨਰੈਸਟ ਹੋਵੇ ਤੇ ਸਾਡੇ ਇੱਥੇ ਪੈਸੇ ਡਿੱਗਣ ਲੱਗਣ, ਜਿੱਥੇ ਤੇਲ ਦੀ ਸਪਲਾਈ ਤੇ ਫਰਕ ਪਵੇ। ਦਿਸ ਇਜ਼ ਵੈਰੀ ਅਨਫੋਰਚੂਨੇਟ। ਇਹ ਕੋਈ ਸਾਇੰਸ, ਇਹ ਕੋਈ ਕਹਿ ਲਓ ਕਿ ਤੁਸੀਂ ਇਹਨੂੰ ਕਹਿੰਦੇ ਨਾ ਕਿ ਇੱਕ ਕੋਈ ਮਾਡਰਨ ਕੰਟਰੀ ਦੀ ਗੱਲ ਨਹੀਂ ਨਜ਼ਰ ਆਉਂਦੀ। ਇੱਕ ਆਇਲ ਰਿਚ ਕੰਟਰੀ ਹੈ, ਇਨਫਰਾਸਟ੍ਰਕਚਰ ਤੇ ਪੈਸਾ ਇਨਵੈਸਟ ਨਹੀਂ ਕਰ ਰਿਹਾ, ਡਿਵਰਸੀਫਿਕੇਸ਼ਨ ਤੇ ਪੈਸਾ ਇਨਵੈਸਟ ਨਹੀਂ ਕਰ ਰਿਹਾ, ਉਸ ਰੋਲਰ ਕੋਸਟਰ ਤੇ ਬੈਠਾ ਕਿ ਦੁਨੀਆ ਦੇ ਹਿੱਸੇ 'ਚ ਕੀ ਵਾਪਰੇ ਤੇ ਸਾਡੇ ਜਿਹੜਾ ਜੀ ਇੱਥੇ ਇਕੋਨਮੀ ਵਧੀਆ ਹੋ ਜਾਵੇ। ਬਿਲਕੁਲ, ਆਈ ਐਗਰੀ ਵਿਥ ਯੂ। ਹੁਣ ਫਾਈਨਲੀ ਦੇ ਆਰ ਵੇਕਿੰਗ ਅਪ, ਤੇ ਜਿੱਦਾਂ ਕਹਿੰਦੇ ਹੁੰਦੇ ਨੇ ਵੀ ਵੇਕ ਅਪ ਐਂਡ ਸਮੈਲ ਦ ਬੀਨਸ, ਦਿਸ ਇਜ਼ ਵਾਟਸ ਹੈਪਨਿੰਗ। ਹੁਣ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ 9 ਬਿਲੀਅਨ ਡਾਲਰ ਡਾਊ ਕੈਮੀਕਲ ਇਨਵੈਸਟ ਕਰ ਰਿਹਾ। ਉਹਦਾ ਰੀਜ਼ਨ ਹੀ ਇਹ ਹੈਗਾ ਵੀ ਜਿੰਨਾ ਚੱਕਰ, ਕਿਉਂਕਿ oil and gas is just oil and gas, eventually ਆਪਣੇ ਇਹ ਜਿਹੜਾ ਰੈਵਨਿਊਜ਼ ਹੈਗੇ, you're 100% right, not in our control। ਅਸੀਂ ਹਰ ਇੱਕ ਚੀਜ਼ ਦੇ ਉੱਤੇ ਅਸੀਂ ਡਿਪੈਂਡੈਂਟ ਹੈਗੇ ਆ ਕਿਸੇ ਹੋਰ ਤੇ, whether it's Ontario, whether it's Saskatchewan, whether it's importing stuff, why can we not produce our own? ਯੈਸ, ਉਹਦਾ ਚੈਲੰਜ ਦੇਖੋ, ਜਿਹੜੀਆਂ ਚੀਜ਼ਾਂ ਅਸੀਂ oil and gas ਦੇ ਬਾਈ ਪ੍ਰੋਡਕਟਸ, ਆਪਾਂ ਜੇ ਗੱਲ ਕਰੀਏ ਨਾ ਜੀ, ਡੀਕਾਰਬਨਾਈਜ਼ਿੰਗ ਦੀ ਗੱਲ ਕਰੀਏ, ਹੋਰ ਬਾਈ ਪ੍ਰੋਡਕਟਸ ਜਿਹੜੇ oil and gas ਦੇ ਹੈਗੇ, ਅਗਰ ਉਹਨਾਂ ਦੀ ਗੱਲ ਕਰੀਏ, ਅਗਰ ਆਪਾਂ ਡਿਵਰਸੀਫਿਕੇਸ਼ਨ ਦੇਖੋ ਬੜੇ ਸਾਲਾਂ ਦੇ ਸੁਣਦੇ ਆ ਰਹੇ ਹਾਂ, ਖੁਦ ਸਰਕਾਰ ਦੇ ਵਿੱਚ ਵੀ ਰਹੇ ਹਾਂ ਵੀ ਵਾਈ ਨਾਟ ਰਿਫਾਈਨ ਇਟ ਵੇਅਰ ਯੂ ਮਾਈਨ ਇਟ। ਯੈਸ, ਵਾਈ ਨਾਟ, ਕਿਉਂਕਿ ਜਿਹੜਾ ਹਾਂ ਅਸੀਂ ਪਰ ਕੇ ਅਸੀਂ ਨੋਰਦਰਨ ਗੇਟਵੇ ਨੂੰ ਲੜੀ ਜਾ ਰਹੇ ਹਾਂ, ਅਸੀਂ ਆਪਣੇ ਸਟੇਟਸ ਦੀਆਂ ਪਾਈਪਲਾਈਨਾਂ ਦੇ ਉੱਤੇ ਬਿਲੀਅਨਸ ਆਫ ਡਾਲਰ ਅਸੀਂ ਲੂਜ਼ ਕਰ ਚੁੱਕੇ ਹਾਂ ਵੀ ਉੱਥੇ ਭੇਜੋ, ਉੱਥੇ ਰਿਫਾਈਨਡ ਹੋ ਕੇ ਉਹ ਚੀਜ਼ ਵਾਪਸ ਆ ਰਹੀ ਆ। ਵੈਲ ਵੀ ਆਰ ਸਿਟਿੰਗ ਔਨ ਇਟ, ਕਿਉਂ ਨਹੀਂ ਅਸੀਂ ਕਰ ਰਹੇ ਬਈ? ਆਈ ਐਗਰੀ ਵਿਥ ਯੂ 100%। ਬਹੁਤ ਸਾਲਾਂ ਦਾ ਇਹ ਪੁੱਛਿਆ ਜੀ, ਜਿੰਨਾ ਚੱਕਰ ਇਹ ਸਰਕਾਰਾਂ ਉਹ ਕਹਿੰਦੇ ਕੀ ਆ, ਆਨਸਰ ਕੀ ਹੁੰਦਾ ਵੀ ਇਟਸ ਨਾਟ ਇਕਨੋਮਿਕਲ। ਬਹੁਤ ਸਾਲ ਪਹਿਲਾਂ ਇੱਥੇ ਇੱਕ ਰਿਫਾਈਨਰੀ ਦਾ ਪ੍ਰੋਜੈਕਟ ਸੀਗਾ ਜੀ, ਜਿਹਦੇ ਅਸੀਂ ਵੀ ਪਾਰਟ ਰਹਿ ਚੁੱਕੇ ਹਾਂ। ਉਹਦੇ ਵਿੱਚ ਅਲਬਰਟਾ ਫਰਸਟ ਨੇਸ਼ਨ ਸੀਗਾ ਜੀ, ਇੰਜੀਨੀਅਰਿੰਗ ਇੰਡੀਆ ਲਿਮਿਟਿਡ ਸੀਗਾ, ਔਰ ਗਵਰਨਮੈਂਟ ਦੇ ਉਸ ਟਾਈਮ ਤੇ 0 ਪੈਸੇ ਲੱਗ ਰਹੇ ਸੀ, ਕਿਉਂਕਿ ਇੰਜੀਨੀਅਰਿੰਗ ਇੰਡੀਆ ਲਿਮਿਟਿਡ ਜਿਹੜੀ ਰਿਫਾਈਨਰੀ ਦੇ ਡਿਜ਼ਾਈਨ ਦੇ ਲਈ ਦੇ ਵਰ ਦੀ ਐਕਸਪਰਟਸ ਐਟ ਦੈਟ ਟਾਈਮ। ਮੈਂ 2000 ਮੇਰੇ ਖਿਆਲ 10 ਦੀ ਗੱਲ ਕਰ ਰਿਹਾ ਹੋਣਾ, ਜਿਹਦੇ ਵਿੱਚ ਅਸੀਂ ਵੀ ਸੀਗੇ ਉਹਦਾ ਪਾਰਟ, ਔਰ ਆਈ ਪਰਸਨਲੀ ਸੀਨ ਦ ਡਾਕੂਮੈਂਟ ਜਿਹੜਾ ਕਿ ਅਸੀਂ ਪ੍ਰੈਜ਼ੈਂਟ ਕਰਨਾ ਸੀਗਾ, ਐਂਡ ਇਟ ਵੈਂਟ ਸਾਈਡਵੇਜ਼ ਬਿਕਾਜ਼ ਆਫ ਜਿਹੜੇ ਕਈ ਵਿਊਜ਼ ਹੁੰਦੇ ਆ ਨਾ ਜੀ, ਮਿਨਿਸਟਰਸ ਆਫ ਦ ਡੇ, ਉਹਨਾਂ ਦੇ ਇੱਕ ਵਿਊਜ਼ ਹੁੰਦੇ, ਸਟਰੋਂਗ ਵਿਊਜ਼ ਹੁੰਦੇ ਆ, ਉਹ ਕਿੱਦਾਂ ਕਾਕਸ ਨੂੰ ਕਨਵਿੰਸ ਕਰਦੇ ਆ, ਕਿੱਦਾਂ ਪ੍ਰੀਮੀਅਰ ਨੂੰ ਕਨਵਿੰਸ ਕਰਦੇ ਆ, ਕਿੱਦਾਂ ਪ੍ਰੀਮੀਅਰ ਨੂੰ ਡਰਾਉਂਦੇ ਆ ਵੀ ਦਿਸ ਕੁਡ ਬੀ ਇਹਦੇ ਜਿਹੜੇ ਇੰਪੈਕਟਸ ਹੋ ਸਕਦੇ ਆ। ਮੈਨੂੰ ਲੱਗਦਾ ਵੀ ਅਗਰ ਅਸੀਂ ਇੱਕ ਸੋਲਿਡ ਉਸ ਟਾਈਮ ਤੇ ਸਟੈਂਡ ਲਿਆ ਹੁੰਦਾ ਨਾ ਜੀ, ਅੱਜ ਤੋਂ 10 ਸਾਲ ਪਹਿਲਾਂ, 15 ਸਾਲ ਪਹਿਲਾਂ, ਅਸੀਂ ਵੀ ਕੁਡ ਬੀਨ ਇਨ ਟੋਟਲੀ ਡਿਫਰੈਂਟ ਸਿਚੁਏਸ਼ਨ। ਮੈਂ ਜਾਣਬੁੱਝ ਕੇ ਉਸ ਪ੍ਰੋਜੈਕਟ ਦਾ ਨਾਂ ਨਹੀਂ ਲਿਆ,
ਔਰ ਮੇਰੇ ਕੋਲ ਉਹਦੀ ਐਕਚੁਅਲ ਰਿਪੋਰਟ ਪਈ ਸੀ ਐਂਡ ਆਈ ਵਾਸ ਸਪੋਜ਼ਡ ਟੂ ਪ੍ਰੈਜ਼ੈਂਟ ਇਟ ਟੂ ਕਾਕਸ, ਕਿਉਂਕਿ ਉਸ ਟਾਈਮ ਤੇ ਮੈਂ ਕਾਕਸ ਦਾ ਚੇਅਰ ਸੀਗਾ। ਪਰ ਇੱਕ ਗੱਲ ਹੁਣ ਲੱਕੀਲੀ ਆ ਕਿ ਜਿੰਨੀ ਸਟਰੋਂਗ ਵਿਦਨ ਕੰਜ਼ਰਵੇਟਿਵ ਉਦੋਂ ਲੌਬੀ ਸੀ ਆਇਲ ਐਂਡ ਗੈਸ ਦੀ, ਅੱਜ ਉਨੀ ਸਟਰੋਂਗ ਲੌਬੀ ਨਜ਼ਰ ਨਹੀਂ ਆਉਂਦੀ ਵਿਦਨ ਜਿਹੜੀ ਯੂਸੀਪੀ ਗਵਰਨਮੈਂਟ। ਠੀਕ ਹੈ ਕਿ ਟੇਕ ਬੈਕ ਅਲਬਰਟਾ ਜਿਹੜਾ ਜੀ ਉਹ ਬੜੀ ਤੇਜ਼ੀ ਨਾਲ ਕੰਮ ਕਰ ਰਿਹਾ ਔਰ ਪਾਲਿਸੀਜ਼ ਨੂੰ ਬਹੁਤ ਤੇਜ਼ੀ ਨਾਲ ਇੰਪੈਕਟ ਕਰ ਰਿਹਾ, ਤੇ ਪਰ ਜਿਹੜਾ ਅੱਜ ਸਿਚੁਏਸ਼ਨ ਹੈ ਕਿ ਜਿਹੜੀ ਡਾਇਵਰਸੀਫਿਕੇਸ਼ਨ ਦਾ ਆਪਾਂ ਜ਼ਿਕਰ ਕਰਦੇ ਹਾਂ, ਤੁਸੀਂ ਵੀ ਜ਼ਿਕਰ ਕੀਤਾ ਹੈ, ਮਿਸਿੰਗ ਹੈ। ਪਰ ਉਸ ਤੋਂ ਵੀ ਇਲਾਵਾ ਜਿਹੜੀ ਨੈਕਸਟ ਗੱਲ ਮੈਨੂੰ ਲੱਗਦਾ ਜੀ ਕਿ ਇਕਨੋਮੀ ਨੂੰ ਲੈ ਕੇ ਅਲਬਰਟਾ ਸ਼ੁੱਡ ਬੀ ਲਾਈਕ ਮੋਰ ਐਂਡ ਮੋਰ ਉਹਦੀ ਇੱਕ ਜਿਹੜੀ ਓਵਰਆਲ ਡਾਇਵਰਸੀਫਿਕੇਸ਼ਨ ਆ, ਸਾਨੂੰ ਤੇਲ ਐਂਡ ਗੈਸ ਆਇਲ ਐਂਡ ਗੈਸ ਤੇ ਜਿਹੜਾ ਜੀ ਬੜਾ ਇੰਪੋਰਟੈਂਟ ਹੈ। ਜਿਵੇਂ ਇੱਕ ਮੈਂ ਪਿੱਛੇ ਜਿਹੇ ਇੱਕ ਨੇਟਿਵਸ ਦੀ ਮੈਂ ਗਿਆ ਜੀ, ਇੰਡੀਜਨਸ ਲੋਕਾਂ ਦੀ ਇੱਕ ਮੀਟਿੰਗ ਸੀ, ਉੱਥੇ ਜਾਣ ਦਾ ਮੌਕਾ ਮਿਲਿਆ। ਉਹ ਕਹਿੰਦੇ ਜੀ ਪਾਈਪਲਾਈਨ ਅਸੀਂ ਇੱਥੋਂ ਅਲਬਰਟਾ ਤੋਂ ਲੈ ਕੇ ਵਿਨੀਪੈਗ ਦੇ ਥਰੂ ਅਸੀਂ ਕਹਿੰਦੇ ਪਾਈਪਲਾਈਨ ਬਣਾਉਣ ਨੇ ਪੂਰੀ ਰਿਜ਼ਰਵ ਦੇ ਉੱਪਰ ਦੀ ਕੋਈ ਇਸ਼ੂ ਹੀ ਕੋਈ ਨਹੀਂ। ਪਰ ਸਿਚੁਏਸ਼ਨ ਇਹ ਹੈ ਜੀ ਕਿ ਹਰ ਬੰਦਾ ਉਹ 'ਚ ਸਟੇਕ ਆਪਣੇ ਹਿੱਸੇ ਦਾ ਜਿਹੜਾ ਜੀ ਸਰਮਾਇਆ ਪਾਲਦਾ 100% ਚਾਹੁੰਦਾ ਜੀ, ਹਰ ਕੁਝ ਚਾਹੁੰਦਾ, ਔਰ ਉਹ ਜਿਹੜੀ ਸਿਚੁਏਸ਼ਨ ਹੈ ਉਹ ਕਿਤੇ ਨਾ ਕਿਤੇ ਸਾਨੂੰ ਰੋਕਦੀ ਹੈ। ਹੁਣ ਨੈਕਸਟ ਜਿਹੜੀ ਸਿਚੁਏਸ਼ਨ ਹੈ ਜੀ ਕਿ ਅਲਬਰਟਾ ਜਿਹੜਾ ਸਾਊਥ ਸਾਈਡ ਦਾ ਹਸਪੀਟਲ ਹੈ ਜੀ, ਇੰਨਾ ਕਿ ਜ਼ਿਆਦਾ ਉਹ ਇੱਕ ਅਪਸੈਟਿੰਗ ਪੁਆਇੰਟ ਆ ਲੋਕਾਂ ਵਾਸਤੇ, ਜਿਹਨੂੰ ਇਸ ਬਜਟ ਦੇ ਵਿੱਚ ਵੀ ਉਹ ਨਹੀਂ ਕਹਿੰਦਾ ਜੀ ਅਸੀਂ ਇਹਨੂੰ ਡਿਫਰ ਕਰ ਦਿੱਤਾ। ਕਦੋਂ ਤੱਕ ਡਿਫਰ ਕੀਤਾ ਵੀ ਡੋਂਟ ਨੋ। ਮੈਨੂੰ ਅਜੇ ਤੱਕ ਕੋਈ ਪ੍ਰਸਾਦ ਪਾਣਾ ਦੀਆਂ ਫੋਟੋਆਂ ਐਡਮਿੰਟਨ ਜਰਨਲ ਮੇਰੇ ਮੂਹਰੇ ਖੁੱਲੀਆਂ, ਵੱਡੀਆਂ ਮਸ਼ੀਨਰੀਆਂ ਪਿੱਛੇ ਖੜੀਆਂ ਕਰਕੇ, ਤੇ ਹਾਰਡ ਹੈਟ ਪਾ ਕੇ ਖੜਾ ਮੂਹਰੇ ਇਨਫਰਾਸਟ੍ਰਕਚਰ ਮਿਨਿਸਟਰ, ਸ਼ਵਲ ਲੈ ਕੇ, 골ਡ ਸ਼ਵਲ ਉਹਦੇ ਹੱਥ 'ਚ, ਕਹਿੰਦਾ ਜੀ ਆਹ ਲੋ ਕਰਤੀ ਸ਼ੁਰੂ। ਇਹ ਜਿਹੜੀ ਇਹ ਸਿਚੁਏਸ਼ਨ ਹੈ, ਇਹ ਅੱਜ ਅਲਬਰਟਾ ਦੀ ਐਡੀ ਵੱਡੀ ਜ਼ਰੂਰਤ ਹੈ। ਇੰਨਾ ਵੱਡਾ ਅਲਬਰਟਾ 'ਚ ਲੋਕ ਨੇ, ਮਿਲੀਅਨਸ ਲੋਕ ਜਿਨ੍ਹਾਂ ਕੋਲ ਪ੍ਰਾਇਮਰੀ ਹੈਲਥ ਕੇਅਰ ਹੈ ਨਹੀਂ, ਹਸਪੀਟਲ 'ਚ ਲੰਬੀਆਂ ਕਤਾਰਾਂ ਨੇ ਜੀ, ਤੇ ਲੋਕੀ ਆਹ ਸਮਾਂ ਫੰਡਸ ਕਿਵੇਂ ਲੋਕੀ ਐਕਸੈਪਟ ਕਰਨਗੇ ਕਿ ਅਸੀਂ ਹੈਲਥ ਕੇਅਰ ਤੇ ਨਹੀਂ ਖਰਚਣੇ ਤੇ ਅਸੀਂ ਇਹਨੂੰ ਜਿਹੜਾ ਹੈਰੀਟੇਜ ਫੰਡਸ ਦੇ ਵਿੱਚ ਪਾਉਣਾ ਜੀ। ਥੋੜੀ ਜਿਹਾ ਮੈਨੂੰ ਕਰੋ ਇਹਦੇ ਵਾਸਤੇ ਕਿ ਕੀ ਪਾਲਿਸੀ ਕੀ ਹੈ ਬਿਹਾਈਂਡ ਦੀ ਸੀਨ ਗਵਰਨਮੈਂਟ ਦੀ। ਏਡੇ ਵੱਡੀਆਂ ਜਿਹੜੀਆਂ ਇਨਵੈਸਟਮੈਂਟ ਚਾਹੀਦੀਆਂ ਨੂੰ ਛੱਡ ਕੇ ਤੇ ਉਹ ਸੇਵਿੰਗ ਵੱਲ ਨੂੰ ਤੁਰ ਪਈ ਆ, ਕਿਤੇ ਗਵਰਨਮੈਂਟ ਦਾ ਏਜੰਡਾ 2 ਟੀਅਰ ਤਾਂ ਨਹੀਂ ਹੈ ਜੀ। ਦੇਖੋ, ਮੈਂ ਗਵਰਨਮੈਂਟ ਪਾਲਿਸੀ, ਕਿਉਂਕਿ ਆਮ ਨਾਟ ਐਨ ਇਨਸਾਈਡਰ, ਮੈਂ ਜਿਹੜੀਆਂ ਠੀਕ ਹੈ ਸਾਨੂੰ ਕਨੈਕਟਡ ਅਸੀਂ ਹੈਗੇ ਆ, ਗੱਲਬਾਤ ਵੀ ਅਸੀਂ ਕਰਦੇ ਆ, ਪੁੱਛਦੇ ਵੀ ਹੈਗੇ ਆ ਜਿਹੜੇ ਰੈਲੇਵੈਂਟ ਮਿਨਿਸਟਰੀਜ਼ ਹੈਗੀਆਂ। ਜਿਹੜਾ ਦੇਖੋ, ਇੱਕ ਅਗਰ ਆਪਾਂ ਤੁਸੀਂ ਥੋੜਾ ਜਿਹਾ ਪਿੱਛੇ ਜਾਓ ਨਾ ਜੀ, ਤੁਸੀਂ ਦੇਖਿਆ ਹੋਣਾ ਵੀ ਇੱਥੇ ਸਰਜੀਕਲ ਕਲੀਨਿਕਸ ਖੁੱਲੇ ਆ। ਹਾਂਜੀ, ਸਰਜੀਕਲ ਆਰਥੋਪੀਡਿਕ ਸਰਜੀਕਲ ਕਲੀਨਿਕਸ ਜਿਹੜੇ ਖੁੱਲੇ ਆ। ਜਿਹੜਾ ਅਸੀਂ ਪ੍ਰਾਈਵੇਟਾਈਜੇਸ਼ਨ ਦੀ, ਤੁਸੀਂ 2 ਟੀਅਰ ਦੀ ਗੱਲ ਕਰਦੇ ਹੋ ਨਾ ਜੀ, ਜਦੋਂ ਆਪਾਂ ਪੀ ਵਰਡ ਯੂਜ਼ ਕਰਦੇ ਆ, ਇਹ ਲੋਕਾਂ ਨੂੰ ਅਨਨੈਸੈਸਰੀਲੀ ਐਂਕਸ਼ੀਅਸ ਕਰ ਦਿੰਦਾ ਆਲ ਆਫ ਅ ਸਡਨ। ਦੇਖੋ, ਜਿੰਨੇ ਇੱਥੇ ਆਪਣੇ ਫੈਮਿਲੀ ਫਿਜ਼ੀਸ਼ੀਅਨਸ ਹੈਗੇ ਆ ਨਾ ਜੀ, ਦੇ ਆਰ ਆਲ ਪ੍ਰਾਈਵੇਟ ਬਿਜ਼ਨੈਸਿਸ, ਆਬਵੀਅਸਲੀ ਦੇ ਟੋਟਲੀ ਦੇ ਆਰ ਆਲ ਪ੍ਰਾਈਵੇਟ ਬਿਜ਼ਨੈਸਿਸ। ਔਰ ਐਜ਼ ਲੌਂਗ ਐਜ਼ ਅਲਬਰਟਨਸ ਆਪਣੇ ਜੇਬ ਚੋਂ ਤੁਹਾਨੂੰ ਪੈਸੇ ਨਹੀਂ ਖਰਚਣੇ, ਜੇ ਤੁਸੀਂ ਨਹੀਂ ਕੱਢਦੇ ਪੈਸੇ, ਤੇ ਦੈਨ ਇਟਸ ਨਾਟ 2 ਟੀਅਰ। ਹਾਊ ਗਵਰਨਮੈਂਟ ਉਹਨੂੰ ਕਿੱਦਾਂ ਮੈਨੇਜ ਕਰਦੀ ਆ? ਕਾਲ ਇਟ ਸਰਜੀਕਲ ਕਲੀਨਿਕ, ਕਿਉਂਕਿ ਇੱਕ ਜੇ ਆਪਾਂ ਸਰਜੀਕਲ ਕਲੀਨਿਕ ਬਣਾਉਣੇ ਆ ਨਾ ਜੀ, ਉਹਦੀ ਆਪਣੀ 30-35 ਮਿਲੀਅਨ ਡਾਲਰ ਕਾਸਟ ਹੈਗੀ ਹੈ। ਨੰਬਰ 1 ਮਾਈ ਅੰਡਰਸਟੈਂਡਿੰਗ, ਦਿਸ ਇਜ਼ ਮਾਈ ਅੰਡਰਸਟੈਂਡਿੰਗ, ਵੀ ਜੋ ਇਹ ਕਰਦੇ ਕੀ ਆ, ਵੀ ਇੱਕ ਲੈਟਸ ਸੇ ਕੋਈ ਡਾਕਟਰਸ ਇਕੱਠੇ ਹੋ ਕੇ, ਟੀਮ ਆਫ ਡਾਕਟਰਸ ਇਕੱਠੇ ਹੋ ਕੇ ਕਹਿੰਦੇ ਵੀ ਓਕੇ ਵੀ ਕੈਨ ਓਪਨ ਦਿਸ ਸਰਜੀਕਲ ਕਲੀਨਿਕ, ਐਂਡ ਗਵਰਨਮੈਂਟ ਉਹਨਾਂ ਨੂੰ ਇੱਕ ਕੰਟਰੈਕਟ ਪ੍ਰੋਵਾਈਡ ਕਰ ਦਿੰਦੀ ਆ। ਗਵਰਨਮੈਂਟ ਦੀ ਪਰਸਨਲ ਇਨਵੈਸਟਮੈਂਟ ਹੁੰਦੀ ਨਹੀਂ ਹੈਗੀ ਪਰਸਨਲੀ, ਜਿਹੜੀ ਕਿ 5 ਬਿਲੀਅਨ 6 ਬਿਲੀਅਨ ਡਾਲਰ ਲੱਗਣਾ ਇੱਕ ਹਸਪੀਟਲ ਬਿਲਡ ਕਰਨ ਦੇ ਲਈ, ਜਿਹੜੀ ਕਿ ਸਰਜੀਕਲ ਕਲੀਨਿਕਸ ਦੇ ਵਿੱਚ ਨਹੀਂ ਲੱਗੇਗਾ, ਕਿਉਂਕਿ ਜਿਹੜੇ ਪ੍ਰਾਈਵੇਟ ਵੈਂਡਰਸ ਹੈਗੇ, ਜਿਹੜੇ ਡਾਕਟਰਸ ਲੈ ਕੇ ਆ ਰਹੇ ਆ ਨਾ ਜੀ, ਦੇ ਵਿਲ ਇਨਵੈਸਟ ਦੈਟ ਮਨੀ ਇਨ ਗਵਰਨਮੈਂਟ ਓਵਰ ਅ ਪੀਰੀਅਡ ਆਫ ਟਾਈਮ। ਇਟਸ ਅ ਫੀ ਫॉर ਸਰਵਿਸ, ਜਿਹੜੀ ਕਿ ਉਹਨਾਂ ਨੂੰ ਇਹ ਪੇ ਬੈਕ ਕਰੇਗੀ। ਦੈਟਸ ਨੰਬਰ 1। ਅਗਰ ਤੁਸੀਂ ਪ੍ਰਾਇਮਰੀ ਕੇਅਰ ਦੀ ਗੱਲ ਕਰਦੇ ਆ ਨਾ ਜੀ, ਇਹਦਾ ਇੰਨੀ ਫਾਸਟ ਇਨਫ ਆਪਾਂ ਮੈਡੀਕਲ ਪ੍ਰੋਫੈਸ਼ਨਲਸ ਨੂੰ ਟ੍ਰੇਨ ਹੀ ਨਹੀਂ ਕਰ ਸਕਦੇ ਜਿਸ ਪੇਸ ਦੇ ਨਾਲ ਆਪਣੀ ਪਾਪੂਲੇਸ਼ਨ ਵੱਧਦੀ ਜਾ ਰਹੀ ਆ। ਸੋ ਇਹਦਾ ਸੋਲੂਸ਼ਨ ਕੀ ਹੈਗਾ ਜੀ? ਰੈਕੋਗਨੀਸ਼ਨ ਆਫ ਫੋਰਨ ਕ੍ਰੈਡੈਂਸ਼ੀਅਲਸ। ਇੱਥੇ ਅਲਬਰਟਾ ਦਾ ਹੀ ਗ੍ਰੈਂਡ ਪ੍ਰੀ ਦਾ ਮੇਰੇ ਖਿਆਲ MLA ਆ ਜੀ, ਜਿਹਨੇ ਇੱਕ ਪ੍ਰਾਈਵੇਟ ਮੈਂਬਰਸ ਬਿੱਲ ਲੈ ਕੇ ਆਂਦਾ, ਜਿਹੜਾ ਕਿ ਸਪੈਸੀਫਿਕਲੀ ਇਹਨੂੰ ਫਾਸਟ ਟਰੈਕ ਕਰਨ ਦੀ ਗੱਲ ਕਰ ਰਹੇ ਆ। ਅਸੀਂ ਬਹੁਤ ਸਾਲ ਪਹਿਲਾਂ ਇਹ ਇਸ਼ੂ ਲੈ ਕੇ ਆਂਦਾ ਸੀ, ਜਦੋਂ ਅਸੀਂ ਆਪ ਵੀ ਸਰਕਾਰ ਦੇ ਵਿੱਚ ਸੀਗੇ, ਵੀ ਜਿਹੜੇ ਇੱਥੇ ਦੇ ਜਿਹੜਾ ਕੋਰਾ ਦੀਆਂ ਜਾਂ ਇੱਥੀਆਂ ਨਰਸਿੰਗ ਦੀਆਂ ਕੁਆਲੀਫਿਕੇਸ਼ਨਸ ਹੈਗੀਆਂ, ਕੈਨ ਦੇ ਬੀ ਟ੍ਰੇਨਡ ਐਲਸਵੇਅਰ? ਦੀ ਆਨਸਰ ਇਜ਼ ਐਬਸੋਲੂਟਲੀ ਯੈਸ। ਔਰ ਅਸੀਂ ਇਹਦਾ ਕੰਟਰੈਕਟ ਸਾਈਨ ਵੀ ਕਰ ਦਿੱਤਾ ਸੀਗਾ।
ਇਹ ਆਪਣੇ ਹੁਣ ਮੈਂ ਐਗਜ਼ੈਕਟ ਤੁਹਾਨੂੰ ਲੋਕੇਸ਼ਨ ਨਹੀਂ ਦੱਸਾਂਗਾ, ਇਹ ਪੰਜਾਬ ਦੇ ਵਿੱਚ ਅਸੀਂ ਗੱਲਬਾਤ ਕਰਕੇ ਕੰਟਰੈਕਟ ਵੀ ਅਸੀਂ ਰੈਡੀ ਕਰ ਲਿਆ ਸੀਗਾ ਜੀ। ਇੱਥੇ ਯੂਨੀਵਰਸਿਟੀ ਆਫ ਐਥਾਬਾਸਕਾ ਤੋਂ ਪ੍ਰੋਫੈਸਰਸ ਨੇ ਜਾਣਾ ਸੀਗਾ ਔਰ ਟੂ ਡਿਲੀਵਰ ਟੂ ਕੈਨੇਡੀਅਨ ਸਟੈਂਡਰਡਸ, ਐਬਸੋਲੂਟਲੀ ਅਲਬਰਟਾ ਸਟੈਂਡਰਡਸ। ਹੁਣ ਇੱਥੇ ਸਰਪਲਸ ਸਾਡੇ ਕੋਲ ਫੈਮਿਲੀ ਫਿਜ਼ੀਸ਼ੀਅਨਸ ਹੈਗੇ ਆ, ਸਾਡੇ ਕੋਲ ਡਾਕਟਰਸ ਆ, ਨਰਸਿਸ ਆ, ਆਲ ਕਾਈਂਡਸ ਸਾਡੇ ਕੋਲ ਹੈਗੇ ਜਿਹੜੇ ਫੋਰਨ ਟ੍ਰੇਨਸ ਹੈਗੇ ਆ। ਅਸੀਂ ਕਿਉਂ ਨਹੀਂ ਉਹਨਾਂ ਨੂੰ ਫਾਸਟ ਟਰੈਕ ਕਰ ਸਕਦੇ? ਰੂਰਲ ਦੇ ਵਿੱਚ ਦਾ ਨਾਓ ਗਵਰਨਮੈਂਟ ਇਜ਼ ਇਨਵੈਸਟਿੰਗ ਮਿਲੀਅਨਸ ਐਂਡ ਮਿਲੀਅਨਸ ਆਫ ਡਾਲਰਸ ਇਨ ਰੂਰਲ ਹੈਲਥ। ਵੈਲ ਰੂਰਲ ਵਿੱਚ ਉੱਥੇ ਡਾਕਟਰ ਹੀ ਹੈ ਨਹੀਂ, ਇੱਕ ਡਾਕਟਰ ਵਿਚਾਰਾ ਕੋਈ ਕਿਸੇ ਛੋਟੇ ਟਾਊਨ ਦੇ ਵਿੱਚ ਹੈਗਾ, ਉਹ ਅਵੇਲੇਬਿਲਿਟੀ ਹੈ, ਯੂ ਕੈਨ ਓਨਲੀ ਵਰਕ ਸੋ ਮੈਨੀ ਆਵਰਸ ਅ ਡੇ। ਸੋ ਇਹਦੇ ਲਈ ਜੀ ਇਹਨਾਂ ਨੂੰ ਇਨਸੈਂਟੀਵਾਈਜ਼ ਕਰਨ ਦੀ ਲੋੜ ਆ, ਔਰ ਮੋਸਟ ਇੰਪੋਰਟੈਂਟਲੀ ਇੱਕ ਸਿਸਟਮ ਇਹਨਾਂ ਨੂੰ ਲੈ ਕੇ ਆਉਣ ਦੀ ਲੋੜ ਹੈਗੀ ਆ ਜਿਹੜਾ ਕਿ ਨੇਸ਼ਨ ਵਾਈਡ ਰੈਕਗਨਾਈਜ਼ਡ ਹੋਵੇ, ਕਿਉਂਕਿ ਹਿਊਮਨ ਬਾਡੀ ਇਜ਼ ਸਟਿਲ ਹਿਊਮਨ ਬਾਡੀ ਵੈਦਰ ਯੂ ਲਿਵ ਇਨ ਨੋਵਾ ਸਕੋਸ਼ੀਆ ਔਰ ਯੂ ਲਿਵ ਇਨ ਬ੍ਰਿਟਿਸ਼ ਕੋਲੰਬੀਆ। plain jane and simple. Why can they not be? ਹਰ ਤੁਸੀਂ province ਦੇ ਵਿੱਚ ਜਾਣੇ ਆ with different qualification. I use me as an example as a teacher. ਮੈਂ ਇੱਥੇ 19 ਸਾਲ ਪੜਾਉਣ ਤੋਂ ਬਾਅਦ ਵੀ ਜੇ ਮੈਂ ਸਸਕੈਚੁਅਨ ਜਾ ਕੇ ਪੜਾਉਣਾ ਚਾਹਾਂ, I need different certification. Yes. Why? Yeah. But the next situation ਹੈ ਜਿਹੜੇ ਫੋਰਨ ਕ੍ਰੈਡੈਂਸ਼ੀਅਲ ਦਾ ਇੱਕ ਪਾਸੇ, ਜਿਹੜੇ ਕੈਨੇਡੀਅਨ ਬੱਚੇ ਇੱਥੋਂ ਦੇ ਬੋਰਨ ਐਂਡ ਰੇਜ਼ਡ ਕਿਤੋਂ ਬਾਹਰੋਂ ਡਾਕਟਰੀ ਕਰਕੇ ਆ ਗਏ ਆ, ਉਹਨਾਂ 'ਚ ਬਹੁਤਿਆਂ ਨੇ ਆਪਣੀ ਪ੍ਰੋਫੈਸ਼ਨ ਦਾ ਸੁਪਨਾ ਹੀ ਤਿਆਗ ਦਿੱਤਾ ਜਾਂ US ਨੂੰ ਚਲੇ ਗਏ ਆ। ਇਹ ਤਾਂ ਆਪਣੇ ਬੱਚਿਆਂ ਨੂੰ ਪੜ੍ਹ ਲਿਖ ਕੇ ਆਇਆ ਨੂੰ ਮੁੜ ਕੇ ਜਿਹੜੀ ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਆ ਉਹਨੂੰ ਸਰਟੀਫਾਈਡ ਕਰਨ ਦੇ ਵਿੱਚ ਜਿਹੜੀ ਮੁਸ਼ਕਿਲ ਆ। ਦੂਜੀ ਗੱਲ ਜਿਹੜੀ ਤੁਸੀਂ ਆ ਗੱਲ ਆਖੀ ਆ ਕਿ ਪ੍ਰਾਈਵੇਟ ਕਲੀਨਿਕਸ ਡਾਕਟਰ ਨੇ ਖੋਲ੍ਹ ਲਈਆਂ, ਉਹਨੇ ਇੱਕ ਹੋਰ ਨਵਾਂ ਕੰਪੀਟੀਸ਼ਨ ਸ਼ੁਰੂ ਕਰ ਦਿੱਤਾ ਜਿੱਥੇ ਨਰਸਾਂ ਦੀ ਕਮੀ ਆ ਹਸਪੀਟਲਸ ਤੇ ਸਾਰੇ ਮੈਡੀਕਲ ਪ੍ਰੋਫੈਸ਼ਨ ਵਿੱਚ। ਨਰਸਿਸ ਛੱਡ ਕੇ ਪ੍ਰਾਈਵੇਟ ਹੈਲਥ ਨਾਲ ਜਾ ਰਹੀਆਂ ਕਿਉਂਕਿ ਬੈਟਰ ਕੰਟਰੈਕਟ ਬੈਟਰ ਵਰਕਿੰਗ ਆਵਰ ਉਹ ਪ੍ਰੋਵਾਈਡ ਕਰਦੇ ਆ। ਇਹਨੀ ਕੰਪੀਟੀਸ਼ਨ ਵਿਦਨ ਕੰਪੀਟੀਸ਼ਨ ਕ੍ਰੀਏਟ ਕਰ ਲਿਆ। ਜਿਹੜੀ ਸਿਚੁਏਸ਼ਨ ਹੋਰ ਵੀ ਵਰਸ ਹੋ ਗਈ, ਹਸਪੀਟਲ ਵਿੱਚ ਸ਼ਾਰਟ ਆਫ ਸਟਾਫ ਹੋਰ ਵੀ ਹੋ ਗਿਆ, ਉਹ ਪ੍ਰਾਈਵੇਟ ਕਲੀਨਿਕਸ ਦੇ ਨਾਲ ਦਾ ਬੈਟਰ ਪੇ ਸਕੇਲ ਦਾ ਬੈਟਰ ਵਰਕਿੰਗ ਆਵਰਸ ਐਂਡ ਜਿਹੜੀ ਇਹ ਸਿਚੁਏਸ਼ਨ ਹੈ ਇਹਨੂੰ ਐਡਰੈਸ ਕੌਣ ਕਰੇਗਾ ਜੀ? ਦੇਖੋ, ਜਦੋਂ ਇਟਸ ਆਲ ਅਬਾਊਟ ਸਪਲਾਈ ਐਂਡ ਡਿਮਾਂਡ। Yeah. ਜੇ ਤੁਹਾਡੇ ਕੋਲ ਸਪਲਾਈ ਹੈ ਨਹੀਂ, obviously there will be a shortage. ਸੋ ਉਹਦਾ ਸੋਲੂਸ਼ਨ ਕੀ ਹੈਗਾ ਜੀ? ਜੇ ਆਪਾਂ ਗੱਲ ਕਰਦੇ ਹਾਂ ਨਾ ਜੀ ਅਲਬਰਟਾ ਦੀ ਪਾਪੂਲੇਸ਼ਨ ਦੀ, ਕਾਲ ਇਟ 4.2 ਮਿਲੀਅਨ ਪੀਪਲ, ਤੇ ਉੱਥੇ ਅਗਰ ਇਹ ਸਾਰੀਆਂ ਜਿੰਨੀਆਂ ਇੰਡਸਟਰੀਜ਼ ਹੈਗੀਆਂ ਨਾ ਜੀ, ਦੇ ਫੋਰਕਾਸਟ ਵੀ ਇਹਦੇ ਸਾਨੂੰ ਇੰਨੀਆਂ ਨਰਸਿਸ ਚਾਹੀਦੀਆਂ, ਇੰਨੇ ਟੀਚਰਸ ਚਾਹੀਦੇ, ਇੰਨੇ ਐਕਸ ਚਾਹੀਦੇ, ਇੰਨੇ ਵਾਈ ਚਾਹੀਦੇ ਹੈਗੇ ਆ। ਇਫ ਵੀ ਡੋਂਟ ਫੋਰਕਾਸਟ ਦਮ ਪ੍ਰੋਪਰਲੀ, ਵੀ ਵਿਲ ਆਲਵੇਜ਼ ਬੀ in this situation. Absolutely ਇਹਦੇ ਲਈ ਬਟਰ ਸਾਹਿਬ ਕ੍ਰਿਟੀਕਲ ਆ ਜੀ ਵੀ ਅਸੀਂ ਇਹਨਾਂ ਨੂੰ ਪ੍ਰੋਪਰਲੀ ਫੋਰਕਾਸਟ ਕਰੀਏ। ਦੈਨ ਜੋ ਆਪਾਂ ਤੁਸੀਂ ਸਪਲਾਈ, ਜੇ ਸਾਨੂੰ ਪਤਾ ਵੀ ਇਹ ਇੱਕ ਕਲੀਨਿਕ ਖੁੱਲ ਰਿਹਾ, ਸਰਜੀਕਲ ਕਲੀਨਿਕ ਖੁੱਲ ਰਿਹਾ, ਵੀ ਉਹਦੇ ਲਈ ਵੀ ਸਾਨੂੰ ਨਰਸਿਸ ਦੀ ਚਾਹੀਦੀਆਂ, ਉਹ ਨਰਸਾਂ ਨੇ ਕਿੱਥੋਂ ਆਉਣਾ? ਤੇ ਉਹ ਨੈਚੁਰਲੀ ਯੂ ਆਰ ਰਾਈਟ ਵੀ ਉਹਨਾਂ ਨੂੰ ਦੇਰ ਇਜ਼ ਨੋ 24/7 ਸ਼ਿਫਟਸ, ਦੇਰ ਇਜ਼ ਲਿਮਿਟ, ਦੇਰ ਡਿਫਰੈਂਟ ਕੁਆਲਿਟੀ ਆਫ ਲਾਈਫ। ਜਿਹੜੇ ਨਵੇਂ ਮੈਡੀਕਲ ਪ੍ਰੋਫੈਸ਼ਨਲਸ ਆ ਰਹੇ ਆ ਨਾ ਜੀ, ਉਹ ਦੇ ਆਰ ਮਚ ਮੋਰ ਫॉर ਬੈਲੈਂਸਡ ਲਾਈਫ। they don't want to be working ਜਿੱਦਾਂ ਇੱਥੇ ਆਪਾਂ ਆਪਣੇ ਡਾਕਟਰਸ ਅੱਜ ਤੋਂ 40-50 ਸਾਲ ਪਹਿਲਾਂ ਹੁੰਦੇ ਸੀ, ਉਹ ਤਾਂ ਵਿਚਾਰੇ ਸਵੇਰੇ ਆ ਕੇ ਰਾਤ ਨੂੰ 10 ਵਜੇ ਤੱਕ 8 ਵਜੇ ਤੱਕ ਉੱਥੇ ਬੈਠੇ ਰਹਿੰਦੇ ਹੁੰਦੇ ਸੀਗੇ until they put a cap on ਵੀ ਇਸ ਤੋਂ ਜ਼ਿਆਦਾ ਤੁਸੀਂ ਪੇਸ਼ੈਂਟ ਹੀ ਨਹੀਂ ਦੇਖ ਸਕਦੇ। they finally lifted that cap, but fact of the matter is it's all about supply and demand। ਅਸੀਂ ਸਰਜੀਕਲ ਕਲੀਨਿਕ ਖੋਲੀਏ, ਅਸੀਂ ਪ੍ਰਾਇਮਰੀ ਹੈਲਥ ਖੋਲੀਏ, ਅਸੀਂ ਜੋ ਮਰਜ਼ੀ ਖੋਲੀਏ, ਜਿੰਨਾ ਚੱਕਰ ਸਾਡੇ ਕੋਲ ਬੇਸਿਕ ਨੈਸੈਸਿਟੀ ਜਿਹੜੀ ਉਹਦੀ ਹੈਗੀ ਆ, that's doctors and nurses or other medical professionals, ਜਿੰਨਾ ਚੱਕਰ ਉਹ ਨਹੀਂ ਹੈਗੇ ਨਾ ਜੀ, this becomes all be ਇੱਕ exercise, only exercise, ਜਿਹਦਾ ਕਿ net benefit ਨਹੀਂ ਹੋ ਰਿਹਾ ਕਿਸੇ ਨੂੰ ਵੀ। In fact, people get critical be okay, be you're creating a two-tier system, ਉੱਥੇ better pay ਆ, ਲੋਕਾਂ ਨੇ ਉਧਰ ਚਲ ਜਾਣਾ, ਇੱਧਰ shortage ਆਣੀ। ਜੇ supply ਹੈਗੀ ਆ, there is no shortage. Problem ਇਹ ਆ, ਇੱਥੇ shortage of supply। तो सर प्रॉब्लम ही इत्थे है जी। ਅਲਬਰਟਾ ਕਾਲਿੰਗ ਸ਼ੁਰੂ ਹੋ ਗਿਆ, ਤਿਆਰੀ ਉਹਲੀ ਕੀਤੀ ਨਹੀਂ। ਅੰਟਾਰੀਓ में ਜਦੋਂ ਜਾਓ, ਅੰਟਾਰੀਓ BC ਜੇ ਗਾਹ ਪਾਤਾ ਕੈਨੀ ਸਾਹਿਬ ਨੇ ਉੱਥੇ ਐਡਾਂ ਕਰ ਕਰਕੇ ਅਲਬਰਟਾ ਕਾਲਿੰਗ ਤੇ ਕੋਈ ਪ੍ਰੈਪਰੇਸ਼ਨ ਵੀ ਚਾਹੀਦੀ ਨਾ ਅਲਬਰਟਾ ਕਾਲਿੰਗ ਵਾਸਤੇ ਜੀ। ਸੇਮ ਥਿੰਗ ਇਹ ਆ, 2-tier ਸਿਸਟਮ ਚਲੋ ਨਾ ਕੋ ਪ੍ਰਾਈਵੇਟ ਕਲੀਨਿਕ ਆ ਗਈਆਂ ਤੇ ਪਰ ਸਪਲਾਈ ਅਸੀਂ ਉਹਦੀ ਜਿਹੜੀ ਜਦ ਤੱਕ ਬੰਦਾ ਆਪਣੀ ਸਪਲਾਈ ਨੂੰ ਫਿਕਸ ਨਹੀਂ ਕਰਦਾ, ਉਹਨੂੰ ਨਹੀਂ ਪ੍ਰੋਪਰਲੀ ਜਿਹੜਾ ਪਾਈਪਲਾਈਨ ਚ ਲਿਆਉਂਦਾ, ਤਦ ਤੱਕ ਬਾਕੀ ਚੇਂਜਸ ਸਾਰੀਆਂ ਮੀਨਿੰਗ ਨਥਿੰਗ ਆ, ਜਾਂ ਉਹਦੀ ਜਿਹੜੀ ਇੰਪੈਕਟ ਹੋਣਾ ਚਾਹੀਦਾ ਉਹ ਨਹੀਂ ਹੁੰਦਾ।
ਜਿਸ ਤਰੀਕੇ ਨਾਲ ਹੋਣਾ ਚਾਹੀਦਾ? ਦੇਖੋ ਮੈਂ don't get me wrong, I'm not a proponent of private health, okay? I've been in the system long enough, ਮੈਨੂੰ ਪਤਾ ਵੀ ਹੈਗਾ, ਔਰ ਅਸੀਂ ਇਸ ਸਿਸਟਮ ਦੇ ਥਰੂ ਐਕਸਪੀਰੀਅੰਸ ਵੀ ਪਰਸਨਲੀ ਐਕਸਪੀਰੀਅੰਸ ਕਰ ਚੁੱਕੇ ਹਾਂ ਇਨ ਟਰਮਸ ਆਫ the orthopedic surgeries. ਇਹਨਾਂ ਦੇ ਨਾਲ ਜੋ ਆਪਾਂ ਇਹ ਸਰਜੀਕਲ ਕਲੀਨਿਕਸ ਖੋਲ ਰਹੇ ਹਾਂ, ਇਹਦੇ ਨਾਲ ਵੇਟ ਲਿਸਟ ਘੱਟ ਹੋ ਰਹੀ ਕਿ ਨਹੀਂ ਹੋ ਰਹੀ? ਦੈਟਸ ਕੁਐਸਚਨ. ਦੀ ਆਨਸਰ ਇਜ਼ ਯੈਸ, ਹੋ ਰਹੀ ਆ. ਜੇ ਅਗਰ ਆਪਾਂ ਪ੍ਰਾਇਮਰੀ ਕੇਅਰ ਨੈਟਵਰਕ ਦਾ, ਜਦੋਂ ਮੈਂ ਹੈਲਥ ਦੇ ਵਿੱਚ ਸੀਗਾ ਨਾ ਜੀ, ਪਾਰਲੀਮੈਂਟਰੀ ਸੈਕਟਰੀ ਫॉर ਹੈਲਥ, ਅਸੀਂ ਉਦੋਂ ਦੀ ਇਹ ਗੱਲ ਕਰ ਰਹੇ ਹਾਂ, ਦੇयर ਨੀਡਸ ਟੂ ਬੀ ਏ ਸਿਸਟਮ ਜਿੱਥੇ ਐਂਡ ਦ ਸਿਸਟਮ ਸ਼ੁੱਡ ਟਾਕ ਬੈਕ ਐਂਡ ਫੋਰਥ ਟੂ ਈਚ ਅਦਰ. ਉਹ ਇੰਨੇ ਸਾਲ ਮਗਰੋਂ ਵੀ ਫਾਈਨ ਟੂਨ ਨਹੀਂ ਹੋ ਸਕਿਆ. ਦਿਸ ਇਜ਼ ਅ ਬਿਗ ਚੈਲੰਜ. ਤੁਸੀਂ ਇੱਕ ਡਾਕਟਰ ਤੁਹਾਨੂੰ ਕੁਝ ਕਹਿ ਰਿਹਾ, ਦੂਸਰਾ ਡਾਕਟਰ ਤੁਹਾਨੂੰ, ਤੁਸੀਂ ਜਾ ਰਹੇ ਆ, ਉਹੀ ਸੇਮ ਤੁਹਾਨੂੰ ਟੈਸਟ ਆ ਰਹੇ ਆ, ਫਿਰ ਮੁੜ ਕੇ ਕਦੀ ਡੇਨਾ ਲਾਈਫ ਨੂੰ ਤੁਸੀਂ ਬਲੱਡ ਵਰਕ ਨੂੰ ਤੁਸੀਂ ਵੇਚ ਦਿੰਦੇ ਆ, ਕਦੀ ਫਿਰ ਤੁਸੀਂ ਪੈਸੇ ਲਾ ਕੇ ਮੁੜ ਕੇ ਖਰੀਦ ਲੈਂਦੇ ਆ. ਐਟ ਦੀ ਐਂਡ ਆਫ ਦ ਡੇ, ਵੈਦਰ ਇਟਸ ਡੇਨਾ ਲਾਈਫ ਔਰ AHS, ਜੇ ਤੁਹਾਡੇ ਕੋਲ ਮੈਨ ਪਾਵਰ ਹੀ ਹੈ ਨਹੀਂ ਤੇ ਤੁਹਾਡੇ ਕੋਲ ਮਸਲ ਪਾਵਰ ਹੀ ਹੈ ਨਹੀਂ, ਵਰਕਰਸ ਹੀ ਹੈ ਨਹੀਂ, ਡਜ਼ਨਟ ਮੈਟਰ ਹੂਜ਼ ਰਨਿੰਗ ਇਟ, ਯੂ ਆਲਵੇਜ਼ ਵਿਲ ਬੀ ਸ਼ੋਰਟ. ਔਰ ਦੂਜੀ ਗੱਲ ਹੈ ਜਿਹੜੀ ਵੇਟ ਲਿਸਟ ਘੱਟ ਹੋ ਰਹੀ ਨਾ, ਆਈ ਹੋਪ ਕਿ ਉਹਦਾ ਡਾਟਾ ਕਦੀ ਇਹ ਵੀ ਬਾਹਰ ਆਵੇ ਕਿ ਕਿੰਨੇ ਲੋਕੀ ਅਮਰੀਕਾ ਜਾ ਕੇ ਔਰ ਮੈਕਸੀਕੋ ਜਾ ਕੇ ਤੇ ਇੰਡੀਆ ਜਾ ਕੇ ਗੋਡਿਆਂ ਦੀ ਤੇ ਔਰ ਹਿਪ ਦੀ ਸਰਜਰੀ ਕਰਾ ਕੇ ਆਏ ਆ ਬਿਕਾਜ਼ ਆਫ ਦੈਟ ਜਿਹੜੀ ਲਿਸਟ ਹੈ ਜੀ, ਔਰ ਕਿੰਨੀਆਂ ਇੱਥੇ ਪਰਫਾਰਮ ਹੋਈਆਂ. ਇਹ ਜਿਹੜੀ ਸਿਚੁਏਸ਼ਨ ਹੈ ਇਟਸ ਗੈਟਿੰਗ ਆਊਟ ਆਫ ਕੰਟਰੋਲ. ਦੇ ਨੀਡ ਟੂ have a better planning and better ਜਿਹੜੀ ਹੈਗੀ ਹੈ ਜੀ ਐਕਸੀਕਿਊਸ਼ਨ. ਅਦਰਵਾਈਜ਼ ਜਿਹੜੀ ਹੈ ਹੈਲਥ ਕੇਅਰ ਦਾ ਖਲਵਾੜ ਜਿਹੜਾ ਹੋ ਰਿਹਾ ਜੀ, ਔਰ ਪੈਸੇ ਅਸੀਂ ਸੇਵਿੰਗ 'ਚ ਪਾਉਣੇ ਆ. ਬਿਲਕੁਲ ਉਸੇ ਤਰ੍ਹਾਂ ਹੀ ਘਰ 'ਚ ਬੰਦਾ ਬਿਮਾਰ ਬੈਠਾ ਹੋਵੇ ਤੇ ਉਹ ਕਹਿੰਦੇ ਤੋਂ ਡਾਕਟਰ ਦੇ ਨਹੀਂ ਖੜਨਾ ਹੈ, ਇਸ ਸਾਲ ਅਸੀਂ ਪੈਸੇ ਸੇਵ ਕਰਨੇ ਆ. ਦਿਸ ਇਜ਼ ਹਾਊ ਜਿਹੜੇ ਅਲਬਰਟ ਨੂੰ ਫੀਲ ਕਰ ਰਹੇ ਜੀ ਇਸ ਵਕਤ. ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਥੈਂਕ ਯੂ. ਅਖੀਰ 'ਚ ਕੋਈ ਕਮੈਂਟ ਹੋਵੇ ਤਾਂ ਕਰ ਸਕਦੇ ਹੋ ਜੀ, 1 ਮਿੰਟ ਬਾਅਦ. ਆਈ ਥਿੰਕ ਆਈ ਐਗਰੀ ਵਿਥ ਯੂ. ਜੋ ਪਲੈਨਿੰਗ ਹੈ ਨਾ ਜੀ, ਦਿਸ ਇਜ਼ ਵੇਅਰ ਵੀਰ ਲੈਕਿੰਗ. ਅਗਰ ਆਪਣੀ ਪਾਪੂਲੇਸ਼ਨ ਗਰੋ ਹੋ ਰਹੀ ਆ, ਔਰ ਅੱਜ ਤੋਂ ਹੁਣ ਸਕੂਲ ਤੁਸੀਂ ਅੱਜ ਬਣਾ ਰਹੇ ਆ, ਸਕੂਲ ਬਣਿਆ ਉਹ ਪਹਿਲਾਂ ਹੀ ਓਵਰਫੁੱਲ ਆ. ਇਟਸ ਅ ਪੂਅਰ ਪਲੈਨਿੰਗ. ਆਈ ਐਗਰੀ ਵਿਥ ਯੂ 100%, and we need to do a better job of planning and invest strategically. ਬਹੁਤ ਬਹੁਤ ਧੰਨਵਾਦ ਜੀ, ਥੈਂਕ ਯੂ ਵੈਰੀ ਮਚ.